Everyone, in this video we will continue our chapter number 1 of class 9th. Chapter name was the matter in our surroundings. One is chapter ਨੂੰ ਆਪਾਂ already read out ਕਰ ਚੁੱਕੇ ਸੀ 1.3.2 ਤੱਕ, ਠੀਕ ਹੈ। that was the gas the liquid state। ਅੱਜ ਆਪਾਂ read out ਕਰਾਂਗੇ the gaseous state ਬਾਰੇ। Have you ever observed a balloon seller filling a large number of balloons from a single cylinder of a gas? Inquire him now how many balloons he is able to fill from a cylinder. Ask him which gas does he have in the cylinder। ਸਿੰਪਲੀ ਕਹਿੰਦੇ ਪਏ ਕਿ ਤੁਸੀਂ ਕਦੀ ਬੈਲੂਨ ਵੇਚਣ ਵਾਲੇ ਨੂੰ ਧਿਆਨ ਨਾਲ ਦੇਖਿਆ ਕਿ ਉਸ ਕਿਹੜਾ ਸਿਲੰਡਰ ਯੂਜ਼ ਕਰਦਾ ਹੁੰਦਾ ਜਾਂ ਕਿਹੜੇ ਉਹਨੂੰ ਕਿਹੜੀ ਗੈਸ ਯੂਜ਼ ਕਰਦਾ ਪਿਆ ਆਪਣੇ ਸਿਲੰਡਰ ਦੇ ਵਿੱਚ। ਅਗਰ ਨਹੀਂ ਪਤਾ ਤੇ ਤੁਸੀਂ ਉਹਨੂੰ ਜਾ ਕੇ ਪੁੱਛਿਓ, ਕਦੀ ਤੁਹਾਨੂੰ ਕੋਈ ਵੀ ਬੈਲੂਨ ਸੈਲਰ ਮਿਲੂਗਾ, ਉਹਨੂੰ ਪੁੱਛਿਓ ਕਿ ਤੂੰ ਇਹ ਸਿਲੰਡਰ ਕਿਹੜੀ ਗੈਸ ਦਾ ਯੂਜ਼ ਕਰਦਾ ਪਿਆ, ਪਲੱਸ ਤੇ ਇਹਦੇ ਵਿੱਚ ਤੂੰ ਕਿੰਨੇ ਇੱਕ ਸਿਲੰਡਰ ਤੋਂ ਕਿੰਨੇ ਬੈਲੂਨਸ ਫਿਲ ਆਊਟ ਕਰ ਲੈਣਾ ਆ, ਠੀਕ ਹੈ। ਮੋਸਟਲੀ ਵੈਸੇ ਉਹ ਗੈਸ ਕਿਹੜੀ ਯੂਜ਼ ਕਰਦੇ ਹੁੰਦੇ, ਹੀਲੀਅਮ ਜਾਂ ਹਾਈਡਰੋਜਨ ਯੂਜ਼ ਕਰਦੇ ਹੁੰਦੇ ਆ ਤੁਹਾਡੇ ਕੋਲ, ਠੀਕ ਹੈ। ਚਲੋ ਦਾ ਐਕਟੀਵਿਟੀ ਨੰਬਰ 1.11 ਇਹਦੇ ਵਿੱਚ ਦੇਖਦੇ ਆਪਾਂ ਨੂੰ ਕੀ ਕਿਹਾ ਗਿਆ। ਟੇਕ ਏ 300 ਮਿਲੀਲੀਟਰ ਸਰਿੰਜ and close their nozzles by rubber corks as shown in the figure 1.4। ਆਪਾਂ ਨੂੰ ਕੀ ਕਿਹਾ, ਇਹਦੇ ਵਿੱਚ ਇੱਕ ਸਰਿੰਜ ਲੈਣੀ ਆ, 3 ਸਰਿੰਜ ਲੈਣੀਆਂ ਆਪਾਂ, ਠੀਕ ਹੈ। 3 ਸਰਿੰਜ ਲੈ ਕੇ 100 ml ਦੀਆਂ, ਜਿੱਦਾਂ ਤੁਹਾਡੇ ਕੋਲ ਜਿੰਨਾ ਟੀਕਾ ਲਗਾਈਦਾ ਉਹ ਵਾਲੀਆਂ, ਉਹਦੇ ਮੂਹਰੇ ਆਪਾਂ ਨੀਡਲ ਨੂੰ ਹਟਾ ਦੇਣਾ, ਟੀਕੇ ਨੂੰ ਹਟਾ ਦੇਣਾ, ਸਿੰਪਲ ਉਹ ਰਬਰ ਕਰੌਕ ਲਗਾ ਦੇਣਾ ਉਹਦੇ ਸਾਹਮਣੇ। ਤੇ ਆਪਾਂ ਤਿੰਨੇ ਸਰਿੰਜਸ ਦੇ ਵਿੱਚ ਡਿਫਰੈਂਟ ਮਟੀਰੀਅਲਸ ਐਡ ਕਰਦੇ ਨੇ। ਫਰਸਟ ਦੇ ਵਿੱਚ ਕਿਹੜੀ ਕਿਹਾ ਉਹਨਾਂ ਨੇ, leave one syringe untouched, fill with water in the second place and piece of chalk in the third। ਆਪਾਂ ਪਹਿਲੇ ਵਾਲੇ ਨੂੰ ਬਿਲਕੁਲ ਖਾਲੀ ਛੱਡ ਦੇਣਾ, ਠੀਕ ਹੈ, ਉਹਦੇ ਵਿੱਚ ਕੁਝ ਵੀ ਫਿਲ ਆਊਟ ਨਹੀਂ ਕਰਨਾ। ਸੈਕਿੰਡ ਵਾਲੀ ਦੇ ਵਿੱਚ ਆਪਾਂ ਵਾਟਰ ਫਿਲ ਕਰਨਾ ਤੇ ਥਰਡ ਜਿਹੜੀ ਸਰਿੰਜ ਸੀ ਉਹਦੇ ਵਿੱਚ ਆਪਾਂ ਚੌਕ ਫਿਲ ਕਰ ਦੇਣਾ। ਤੇ ਬਾਅਦ ਵਿੱਚ ਉਹਨਾਂ ਨੂੰ ਪਿਸਟਨ ਉਹਦੇ ਪਿੱਛੇ ਲਗਾ ਕੇ, ਜਿੱਦਾਂ ਤੁਹਾਨੂੰ ਸਾਹਮਣੇ ਦਿੱਤਾ ਹੋਇਆ, ਜਿਹਨੂੰ ਪੁਸ਼ ਕਰੀਦਾ ਉਹਨੂੰ ਪਿਸਟਨ ਕਹਿੰਦੇ ਪਏ, ਤੇ ਉਹਨੂੰ ਪਿਸਟਨ ਨੂੰ ਆਪਾਂ ਪੁਸ਼ ਆਊਟ ਕਰਨਾ ਥੱਲੇ ਨੂੰ। ਆਪਾਂ ਕੀ ਦੇਖਾਂਗੇ ਕਿ ਨਾ ਹੀ ਆਪਾਂ ਗੈਸ ਨੂੰ ਕੰਪਰੈਸ ਕਰ ਸਕਦੇ ਪਏ, ਨਾ ਹੀ ਆਪਾਂ ਚੌਕ ਨੂੰ ਕੰਪਰੈਸ ਕਰ ਸਕਦੇ ਪਏ ਸੀ, ਬਟ ਜਿਹੜੀ ਏਅਰ ਸੀ ਉਹਨੂੰ ਕੁਛ ਹੱਦ ਤੱਕ ਆਪਾਂ ਕੰਪਰੈਸ ਕਰ ਸਕਦੇ, ਕੁਛ ਹੱਦ ਤੱਕ, ਜ਼ਿਆਦਾ ਨਹੀਂ ਕੰਪਰੈਸ ਕਰ ਸਕਦੇ ਸੀ ਇੱਕ ਪਰਟੀਕੂਲਰ ਲਿਮਿਟ ਤੱਕ, ਠੀਕ ਹੈ। ਤੁਸੀਂ ਇਹ ਕਰਕੇ ਦੇਖਿਆ ਵੀ ਹੋਣਾ, ਤੁਹਾਡੇ ਕੋਲ ਕਈ ਖਾਲੀ ਸਿਰਿੰਜ ਆ ਜਾਵੇ, ਤੁਸੀਂ ਕਈ ਵਾਰ ਉਹਦੇ ਮੂਹਰੇ ਆਪਣੇ ਫਿੰਗਰ ਨੂੰ ਰੱਖ ਕੇ ਬਾਅਦ ਵਿੱਚ ਉਹਨੂੰ ਪਿੱਛੋਂ ਪੁਸ਼ ਕਰਦੇ ਰਹਿੰਦੇ ਹੁੰਦੇ ਆ, ਠੀਕ ਹੈ। ਉੱਥੋਂ ਕੁਛ ਹੱਦ ਤੱਕ ਉਹ ਪੁਸ਼ ਹੋ ਜਾਂਦੀ ਹੁੰਦੀ ਆਪਣੇ ਕੋਲ, ਠੀਕ ਹੈ। ਇਹੀ ਪਾਣੀ ਵਗੈਰਾ ਹੋਵੇ ਤੇ ਆਪਾਂ ਪੁਸ਼ ਨਹੀਂ ਕਰ ਸਕਦੇ ਉਹਨੂੰ ਬਿਲਕੁਲ ਵੀ। We have observed that gases are highly compressible as compared to the solids and liquids। ਆਪਾਂ ਨੂੰ ਪਤਾ ਜਿਹੜੀ ਗੈਸਿਸ ਹੁੰਦੀਆਂ ਉਹ ਬਹੁਤ ਹੀ ਜ਼ਿਆਦਾ ਕੰਪਰੈਸਿਬਲ ਹੁੰਦੀਆਂ ਐਜ਼ ਕੰਪੇਅਰ ਟੂ ਸੋਲਿਡ ਜਾਂ ਲਿਕੁਇਡ ਨਾਲੋਂ। ਦਾ ਲਿਕੁਇਫਾਈਡ ਪੈਟਰੋਲੀਅਮ ਗੈਸ LPG ਜਿਹੜੀ ਘਰਾਂ ਵਿੱਚ ਯੂਜ਼ ਕਰੀ ਦੀ, ਸਿਲੰਡਰ that we get in our home for cooking or oxygen supplied to the hospitals in the cylinders is compressed gas। ਜਿਹੜੀ ਆ ਘਰਾਂ ਦੇ ਵਿੱਚ ਆਪਣੇ ਕੋਲ ਸਿਲੰਡਰਸ ਹੁੰਦੇ ਆ, ਘਰਾਂ ਦੇ ਵਿੱਚ ਆਪਾਂ ਡਿਊਟਰਨਸ ਯੂਜ਼ ਕਰਦੇ ਹਾਂ, ਠੀਕ ਹੈ, ਕਈ ਡਿਊਟਰਨਸ ਯੂਜ਼ ਕਰੀਦੇ, ਉਹ ਵੀ ਕੰਪਰੈਸਡ ਗੈਸ ਦੇ ਵਿੱਚ ਹੀ ਹੁੰਦੇ ਆ। Compressed natural gas CNG is used as a fuel now these days in vehicles। CNG vehicles ਵੀ ਆਪਣੇ ਤੋਂ ਹੁੰਦੇ ਆ। Due to its high compressibility, large volume of a gas can be compressed into a small cylinder and transported easily। ਆਪਾਂ ਨੂੰ ਪਤਾ ਕਿ ਆਪਾਂ ਇਹਨੂੰ ਈਜ਼ੀਲੀ ਕੰਪਰੈਸ ਕਰ ਸਕਦੇ ਹਾਂ। ਕੰਪਰੈਸ ਕਰਨ ਦੀ ਪ੍ਰੋਪਰਟੀ ਦੇ ਨਾਲ ਆਪਾਂ ਕਿੰਨੀ ਸਾਰੀ ਗੈਸ ਨੂੰ ਇੱਕ ਸਿਲੰਡਰ ਦੇ ਵਿੱਚ ਐਡ ਆਨ ਕਰ ਸਕਦੇ ਹਾਂ। We come to know of what is being cooked in a kitchen without being entering there by the smell that reaches our nostrils। how does this smell reaches us। ਆਪਾਂ ਨੂੰ ਗੱਲ ਕਰਦੇ ਪਏ ਕਿ ਆਪਣੇ ਅਗਰ ਘਰ ਦੇ ਵਿੱਚ ਖਾਣਾ ਬਣਦਾ ਹੋਵੇ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜਾ ਖਾਣਾ ਬਣਦਾ ਪਿਆ ਅੱਜ, ਠੀਕ ਹੈ, ਤੇ ਆਪਣੇ ਨੱਕ ਦੇ ਨੋਸਟਰਲਸ ਤੱਕ ਉਹਦੀ ਸਮੈਲ ਜਿਹੜੀ ਹੈ ਪਹੁੰਚ ਜਾਂਦੀ ਹੈ। The particles of the aroma of fruit mixed with the particles of the air spread from the kitchen reach us and even farther away। ਇੱਦਾਂ ਇਹਦੇ ਵਿੱਚ ਕੀ ਹੁੰਦਾ, ਜਿਹੜੇ ਪਾਰਟੀਕਲਸ ਅਰੋਮਾ ਦੇ ਹੁੰਦੇ ਆਪਣੇ ਕੋਲ ਫੂਡ ਦੇ ਨਾਲ ਮਿਕਸ ਕਰਕੇ, ਠੀਕ ਹੈ, ਅਰੋਮਾ ਆਫ ਫੂਡ ਮਿਕਸਿਸ ਵਿਦ ਦੀ ਪਾਰਟੀਕਲਸ ਆਫ ਦੀ ਏਅਰ। ਫੂਡ ਦੇ ਜਿਹੜੇ ਪਾਰਟੀਕਲਸ ਹੈ ਸੌਰੀ ਏਅਰ ਦੇ ਨਾਲ ਮਿਕਸ ਕਰਕੇ ਤੇ ਪੂਰੀ ਘਰ ਦੇ ਵਿੱਚ ਉਹ ਫੈਲ ਜਾਂਦੇ ਆ, ਉਹ ਕਿਚਨ ਤੋਂ ਵੀ ਦੂਰ ਜਾ ਕੇ ਫੈਲ ਜਾਂਦੇ ਆ, ਠੀਕ ਹੈ। reaches us even the farther away। The smell of the hot cooked food reaches us in a seconds compared to this with the rate of diffusion of solids and liquids। ਹੁਣ ਆਪਾਂ ਨੂੰ ਪਤਾ ਕਿ ਲਿਕੁਇਡ ਸੋਲਿਡ ਬਿਲਕੁਲ ਵੀ ਡਿਫਿਊਜ਼ ਨਹੀਂ ਕਰਦੇ, ਲਿਕੁਇਡਸ ਕਿਸ ਹੱਦ ਤੱਕ ਡਿਫਿਊਜ਼ ਕਰ ਜਾਂਦੇ ਸੀ, ਲਿਕੁਇਡ ਤੇ ਵਧੀਆ ਡਿਫਿਊਜ਼ ਕਰ ਜਾਂਦੇ ਸੀ। Due to high speed of particles, large space between them, gases show the property of diffusing very fast into other gases। ਆਪਾਂ ਨੂੰ ਪਤਾ ਕਿ ਗੈਸਿਸ ਦੇ ਵਿੱਚ ਬਹੁਤ ਜ਼ਿਆਦਾ ਸਪੇਸਿਸ ਹੁੰਦੀ ਆ, ਦੇਖੋ ਤੁਹਾਡੇ ਕੋਲ ਥੱਲੇ ਜਿਹੜਾ ਡਾਇਗਰਾਮ ਬਣਿਆ ਹੋਇਆ, ਸੋਲਿਡ ਦੇ ਵਿੱਚ ਬਹੁਤ ਹੀ ਘੱਟ ਸਪੇਸ ਹੈ, ਠੀਕ ਹੈ। ਇਹਦੇ ਵਿੱਚ ਦੇਖੋ ਥੋੜੀ ਸਪੇਸ ਵੱਧ ਗਈ ਤੇ ਇਹਦੇ ਵਿੱਚ ਤਾਂ ਬਿਲਕੁਲ ਹੀ ਜ਼ਿਆਦਾ ਸਪੇਸ ਹੈ, ਠੀਕ ਹੈ। ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਭਾਈ ਕਿ ਲਿਕੁਇਡ ਜਿਹੜੇ ਆਪਣੇ ਕੋਲ ਸੋਲਿਡਸ ਹੁੰਦੇ ਆ ਉਹਦੇ ਵਿੱਚ ਬਿਲਕੁਲ ਹੀ ਘੱਟ ਸਪੇਸ ਹੁੰਦੀ ਹੈ, ਲਿਕੁਇਡਸ ਵਿੱਚ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ ਤੇ ਗੈਸਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਸਪੇਸ ਹੁੰਦੀ ਹੈ ਉਹਨਾਂ ਦੇ ਵਿੱਚ। ਇਸ ਕਰਕੇ ਉਹ ਈਜ਼ੀਲੀ ਆਪਸ ਦੇ ਵਿੱਚ ਡਿਫਿਊਜ਼ ਕਰ ਜਾਂਦੇ, ਕਿਉਂਕਿ ਸਪੇਸ ਜ਼ਿਆਦਾ ਤੇ ਡਿਫਿਊਜ਼ ਵੀ ਵਧੀਆ ਤਰ੍ਹਾਂ ਕਰ ਜਾਣਗੇ, ਇੱਕ ਦੂਜੇ ਨਾਲ ਆਪਸ ਦੇ ਵਿੱਚ ਘੁਲ ਜਾਣਗੇ ਜਲਦੀ। ਚਲੋ ਅੱਗੇ ਚੱਲਦੇ ਹਾਂ ਆਪਾਂ।
ਅਗਲਾ ਟੌਪਿਕ ਹੈ 1.4 ਕੈਨ ਮੈਟਰ ਚੇਂਜ ਇਟਸ ਸਟੇਟ। ਜਿਹੜੀ ਇਹ ਮੈਟਰਸ ਦੇ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ ਦਾ ਸੋਲਿਡ, ਲਿਕੁਇਡ, ਗੈਸ, ਕੀ ਇਹ ਆਪਸ ਦੇ ਵਿੱਚ ਵੀ ਇੰਟਰਚੇਂਜੇਬਲ ਹੈ ਕਿ ਆਪਣੀ ਪ੍ਰੋਪਰਟੀਜ਼ ਨੂੰ ਸੋਲਿਡ ਜਿਹੜਾ ਲਿਕੁਇਡ ਦੇ ਵਿੱਚ ਹੋ ਜਾਂਦਾ, ਲਿਕੁਇਡ ਜਿਹੜਾ ਗੈਸ ਦੇ ਵਿੱਚ ਹੋ ਜਾਂਦਾ, ਜਾਂ ਗੈਸ ਜਿਹੜਾ ਦੁਬਾਰਾ ਸੋਲਿਡ ਦੇ ਵਿੱਚ ਹੋ ਜਾਂਦਾ, ਜਾਂ ਸੋਲਿਡ ਸਿੱਧੇ ਗੈਸ ਦੇ ਵਿੱਚ ਹੋ ਜਾਂਦਾ, ਇਹਦੇ ਬਾਰੇ ਆਪਾਂ ਡਿਸਕਸ ਕਰਾਂਗੇ। ਵੀ all know from our observation that water can exist in 3 states of matter। ਇਹ ਸਭ ਤੋਂ ਕਾਮਨ ਐਗਜ਼ਾਮਪਲ ਹੈ, ਆਪਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਵੀ ਹੁੰਦਾ ਹੈ ਕਿ ਪਾਣੀ ਹੈ ਜਿਹੜਾ ਉਹ ਸੋਲਿਡ ਫਾਰਮ ਦੇ ਵਿੱਚ ਵੀ ਹੁੰਦਾ, ਲਿਕੁਇਡ ਫਾਰਮ ਦੇ ਵਿੱਚ ਵੀ ਹੁੰਦਾ, ਤੇ ਗੈਸ ਦੀ ਫਾਰਮ ਦੇ ਵਿੱਚ ਵੀ ਹੁੰਦਾ। ਸੋਲਿਡ ਐਜ਼ ਆਈਸ, ਸੋਲਿਡ ਕਿੱਦਾਂ ਉਹਦੇ ਵਿੱਚ ਆਈਸ ਦੀ ਤਰ੍ਹਾਂ ਆਪਣੇ ਕੋਲ, ਲਿਕੁਇਡ ਵਿੱਚ ਵਾਟਰ ਜਿਹੜਾ ਆਪਾਂ ਨੋਰਮਲੀ ਪਾਣੀ ਆਪਾਂ ਪੀਦਾ ਆ, ਦੇਖੀਦਾ ਆ। ਗੈਸ ਐਜ਼ ਆ ਵਾਟਰ ਵੇਪਰ, ਵਾਟਰ ਵੇਪਰ ਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਕਿ ਛੋਟੇ ਛੋਟੇ ਵਾਟਰ ਵੇਪਰਸ ਜਿਹੜੇ ਪਾਣੀ ਦੇ ਬਣ ਜਾਂਦੇ ਆ। ਵਟ ਹੈਪਨ ਇਨਸਾਈਡ ਦੀ ਮੈਟਰ ਡਿਊਰਿੰਗ ਦਿਸ ਚੇਂਜ ਆਫ ਸਟੇਟ। ਹੁਣ ਇਹਦੇ ਵਿੱਚ ਕੀ ਹੁੰਦਾ ਕਿ ਆਪਣੀ ਮੈਟਰ ਹੀ ਸਟੇਟ ਜਿਹੜੀ ਹੈ, ਮੈਟਰ ਜਿਹੜਾ ਇਹ ਮੈਟਰ ਆਪਣੀ ਸਟੇਟ ਜਿਹੜੀ ਚੇਂਜ ਕਰ ਲੈਂਦਾ ਪਿਆ। ਵਟ ਹੈਪਨਸ ਟੂ ਦੀ ਪਾਰਟੀਕਲਸ ਆਫ ਮੈਟਰ ਡਿਊਰਿੰਗ ਦਾ ਚੇਂਜ ਆਫ ਇਟਸ ਸਟੇਟ। ਜਿਹੜੇ ਪਾਰਟੀਕਲਸ ਹੈ ਮੈਟਰ ਦੇ, ਉਹਨਾਂ ਦੇ ਵਿੱਚ ਕਿਹੜਾ ਚੇਂਜ ਹੁੰਦਾ ਕਿ ਉਹ ਆਪਣੀ ਸਟੇਟ ਜਿਹੜੀ ਹੈ ਚੇਂਜ ਕਰ ਲੈਂਦੇ। ਹਾਊ ਡਸ ਦਿਸ ਚੇਂਜ ਆਫ ਸਟੇਟ ਟੇਕ ਪਲੇਸ, ਇਹ ਕਿੱਦਾਂ ਹੁੰਦਾ ਪਿਆ। ਵੀ ਨੀਡ ਟੂ ਆਨਸਰ ਦਿਸ ਕੁਐਸਚਨ ਇਜ਼ਨਟ ਇਟ। ਆਫਕੋਰਸ ਆਪਾਂ ਨੂੰ ਇਹਨਾਂ ਦੇ ਬਾਰੇ ਜਾਣਨਾ ਆਪਾਂ ਨੂੰ ਜ਼ਰੂਰੀ ਹੈ। ਚਲੋ ਹੁਣ ਐਕਟੀਵਿਟੀ ਦੇਖਦੇ ਆਪਾਂ 1.12। ਇਹਦੇ ਵਿੱਚ ਆਪਾਂ ਨੂੰ ਕੀ ਕਿਹਾ, ਟੇਕ ਅਬਾਊਟ 150 ਗ੍ਰਾਮ ਆਫ ਆਈਸ ਇਨ ਅ ਬੀਕਰ। ਆਪਾਂ ਇੱਕ ਬੀਕਰ ਲੈਣਾ, ਤੁਹਾਡੇ ਸਾਹਮਣੇ ਬੀਕਰ ਬਣਿਆ ਹੋਇਆ ਜਿਹੜਾ ਦੇਖੋ ਧਿਆਨ ਨਾਲ, ਉਹਦੇ ਵਿੱਚ ਆਈਸ ਪਾਈ ਹੋਈ ਉਹਨਾਂ ਨੇ। ਸਸਪੈਂਡਡ ਆ ਲੈਬੋਰਟਰੀ ਥਰਮਾਮੀਟਰ, ਠੀਕ ਹੈ, ਆਪਾਂ ਲੈਬੋਰਟਰੀ ਦਾ ਥਰਮਾਮੀਟਰ ਲੈਣਾ, ਦੇਖੋ ਤੁਹਾਡੇ ਨਾਲ ਲਗਾਇਆ ਹੋਇਆ ਉਹਨਾਂ ਨੇ ਥਰਮਾਮੀਟਰ। ਸੋ ਦੈਟ ਇਟਸ ਬਲਬ ਇਜ਼ ਇਨ ਕੰਟੈਕਟ ਵਿਦ ਦੀ ਆਈਸ। ਜਿਹੜਾ ਦਾ ਛੋਟਾ ਜਿਹਾ ਪਾਰਟੀਕਲ ਜਿੱਥੇ ਆਪਾਂ ਮੇਜਰ ਕਰੀਦਾ ਹੈ ਟੈਂਪਰੇਚਰ, ਉਹ ਬਰਫ਼ ਦੇ ਨਾਲ ਟੱਚ ਹੁੰਦਾ ਹੋਵੇ ਤੁਹਾਡੇ ਕੋਲ, ਠੀਕ ਹੈ। ਤੇ ਉਹਨੂੰ ਆਪਾਂ ਹੀਟ ਕਰਨਾ ਸਟਾਰਟ ਕਰ ਦੇਣਾ ਹੈ ਉਹਨੂੰ ਬਾਅਦ ਵਿੱਚ, ਠੀਕ ਹੈ। ਜਦੋਂ ਆਪਾਂ ਹੀਟ ਕਰਨਾ ਉਹਨੂੰ ਸਟਾਰਟ ਕੀਤਾ ਤੇ ਆਪਣਾ ਹੌਲੀ ਹੌਲੀ ਆਪਾਂ ਕੀ ਦੇਖਣਾ, ਜਿਹੜੀ ਆਪਣੀ ਆਈਸ ਸੀ ਉਹ ਜਿਹੜੀ ਹੈ ਮੈਲਟ ਹੋਣੀ ਸਟਾਰਟ ਹੋ ਗਈ ਹੈ। ਪਹਿਲਾਂ ਆਪਾਂ ਟੈਂਪਰੇਚਰ ਨੋਟ ਕਰ ਲੈਣਾ, ਸਭ ਤੋਂ ਪਹਿਲਾਂ ਆਪਾਂ ਜਦੋਂ ਆਈਸ ਪਾਈ ਉਹਦਾ ਟੈਂਪਰੇਚਰ ਨੋਟ ਡਾਊਨ ਕਰ ਲੈਣਾ। ਬੱਚੋ ਹੀਟ ਥੱਲੇ ਪ੍ਰੋਵਾਈਡ ਕਰਨੀ ਸਟਾਰਟ ਕਰ ਦੇਣੀ। ਸਟਾਰਟ ਹੀਟਿੰਗ ਦਾ ਬੀਕਰ ਔਨ ਨਾ ਲੋ ਫਲੇਮ, ਥੋੜੀ ਥੋੜੀ ਅੱਗ ਤੇ ਉਹਨੂੰ ਚਲਾਉਣਾ। ਨੋਟ ਦਾ ਟੈਂਪਰੇਚਰ ਵੈਨ ਦਾ ਆਈਸ ਸਟਾਰਟ ਮੈਲਟਿੰਗ, ਠੀਕ ਹੈ। ਜੋ ਟੈਂਪਰੇਚਰ ਨੋਟ ਕਰਨਾ ਸਟਾਰਟ ਕਰ ਦਿਓ ਕਿ ਜਦੋਂ ਆਈਸ ਆਪਣੀ ਮੈਲਟ ਹੋਣੀ ਸਟਾਰਟ ਹੋ ਗਈ। ਨੋਟ ਦਾ ਟੈਂਪਰੇਚਰ ਵੈਨ ਆਲ ਦਾ ਆਈਸ ਹੈਜ਼ ਬੀਨ ਕਨਵਰਟਡ ਇਨਟੂ ਵਾਟਰ। ਤੇ ਉਦੋਂ ਟੈਂਪਰੇਚਰ ਨੋਟ ਕਰਿਓ ਜਦੋਂ ਆਪਣਾ ਸਾਰਾ ਜਿਹੜਾ ਆਈਸ ਸੀ ਉਹ ਸਾਰੀ ਪਾਣੀ ਦੇ ਵਿੱਚ ਕਨਵਰਟ ਹੋ ਗਈ। ਰਿਕਾਰਡ ਯੂਰ ਆਬਜ਼ਰਵੇਸ਼ਨ ਫॉर ਦਿਸ ਕਨਵਰਸੇਸ਼ਨ ਆਫ ਸੋਲਿਡ ਟੂ ਲਿਕੁਇਡ ਸਟੇਟ। ਨਾਓ ਪੁੱਟ ਅ ਗਲਾਸ ਰੋਡ ਇਨ ਅ ਬੀਕਰ ਐਂਡ ਹੀਟ ਵਾਈਲ ਸਟਰਿੰਗ ਟਿਲ ਦਾ ਵਾਟਰ ਸਟਾਰਟਸ ਬੋਇਲਿੰਗ। ਤੇ ਉਦੋਂ ਤੱਕ ਬਾਅਦ ਵਿੱਚ ਇਹਨੂੰ ਜਦੋਂ ਆਪਣੇ ਤੋਂ ਪਹਿਲਾਂ ਸੋਲਿਡ ਸੀ ਦੈਟ ਇਜ਼ ਦੀ ਆਈਸ, ਆਈਸ ਦੇ ਵਿੱਚ ਫਾਰਮ ਦੇ ਵਿੱਚ ਇਹਨੂੰ ਹੀਟ ਕਰਨਾ ਸਟਾਰਟ ਕਰ ਦੇਣਾ। ਉਦੋਂ ਤੱਕ ਹੀਟ ਕਰਨਾ ਜਦੋਂ ਉਹ ਲਿਕੁਇਡ ਨਹੀਂ ਬਣ ਜਾਂਦਾ, ਬਾਅਦ ਵਿੱਚ ਫਿਰ ਆਪਾਂ ਹੀਟ ਕਰ ਦੇਣਾ ਜਦੋਂ ਤੱਕ ਉਹ ਗੈਸੀਅਸ ਬੋਇਲਿੰਗ ਦੇ ਵਿੱਚ ਨਹੀਂ ਚਲਾ ਜਾਂਦਾ, ਠੀਕ ਹੈ, ਗੈਸੀਅਸ ਫਾਰਮ ਦੇ ਵਿੱਚ ਨਹੀਂ ਜਾਂਦਾ ਪਿਆ। On increasing the temperature of solids, the kinetic energy of the particle increases। ਆਪਾਂ ਨੂੰ ਪਤਾ ਆ, ਪਿੱਛੇ ਵੀ ਆਪਾਂ ਇਹ ਪੜ੍ਹ ਕੇ ਆਏ ਸੀ ਕਿ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਹੀਟ ਪ੍ਰੋਵਾਈਡ ਕਰੀਦੀ ਹੈ ਉਹਦੀ ਜਿਹੜੀ એનર્ਜੀ ਹੈ, ਕਾਈਨੈਟਿਕ એનર્ਜੀ, ਉਹ ਵੱਧ ਜਾਂਦੀ ਹੈ। ਉਹਦੇ ਪਾਰਟੀਕਲਸ ਹੈ ਜਿਹੜੇ ਬਹੁਤ ਜ਼ਿਆਦਾ ਜਲਦੀ ਮੂਵ ਕਰਨਾ ਸਟਾਰਟ ਕਰ ਜਾਂਦੇ ਇੱਧਰ ਉੱਧਰ। Due to the increase in its kinetic energy, the particles start vibrating with the greater speed। ਜਿਹੜੇ ਪਾਰਟੀਕਲਸ ਹੁੰਦੇ ਉਹ ਬਹੁਤ ਹੀ ਜ਼ਿਆਦਾ ਜਲਦੀ ਮੂਵ ਕਰਨਾ ਸਟਾਰਟ ਕਰ ਜਾਂਦੇ। ਮੈਂ ਉਹੀ ਚੀਜ਼ ਜਿਹੜੀ ਤੁਹਾਨੂੰ ਦੱਸਦਾ ਪਿਆ ਸੀ। The energy supplied by the heat overcomes the forces of attraction between the particles। ਜਦੋਂ ਆਪਾਂ એનર્ਜੀ ਹੀਟ ਪ੍ਰੋਵਾਈਡ ਕਰੀਦੀ ਹੈ, ਜਿਹੜੀ ਹੀਟ ਦੀ એનર્ਜੀ ਹੈ, ਠੀਕ ਹੈ, ਉਹ ਜਿਹੜੀ ਪਾਰਟੀਕਲਸ ਦੇ ਵਿੱਚ ਜਾਂਦੀ, ਜਦੋਂ ਉਹ ਪਾਰਟੀਕਲਸ ਬਹੁਤ ਜ਼ਿਆਦਾ ਜਲਦੀ ਮੂਵ ਕਰਨਾ ਸਟਾਰਟ ਕਰ ਦਿੰਦੇ। ਪਾਰਟੀਕਲ ਜਦੋਂ ਮੂਵ ਕਰਨਗੇ ਉਹਨਾਂ ਦੇ ਵਿੱਚ ਸਪੇਸ ਵਧੂਗੀ ਆਪਸ ਦੇ ਵਿੱਚ, ਜਦੋਂ ਸਪੇਸ ਵੱਧ ਜੂਗੀ ਤੇ ਅਫਕੋਰਸ ਸੋਲਿਡ ਦੇ ਤੋਂ ਉਹ ਲਿਕੁਇਡ ਦੇ ਫਾਰਮ ਦੇ ਵਿੱਚ ਕਨਵਰਟ ਹੋ ਜਾਣਗੇ। ਜਦੋਂ ਲਿਕੁਇਡ ਨੂੰ ਦੁਬਾਰਾ ਆਪਾਂ ਹੀਟ ਪ੍ਰੋਵਾਈਡ ਕਰਾਂਗੇ ਹੋਰ ਉਹਨਾਂ ਨੂੰ એનર્ਜੀ ਮਿਲੂਗੀ ਜ਼ਿਆਦਾ, ਤੇ ਫਿਰ ਉਹ ਗੈਸ ਦੇ ਵਿੱਚ ਤਬਦੀਲ ਹੋਣਾ ਸਟਾਰਟ ਹੋ ਜਾਣਗੇ। ਮਤਲਬ ਉਹਨਾਂ ਦੇ ਵਿੱਚ ਪਾਰਟੀਕਲਸ ਦੇ ਵਿੱਚ ਬਹੁਤ ਜ਼ਿਆਦਾ એનર્ਜੀ, ਜਿਹੜੀ ਸਪੇਸ ਹੈ ਉਹ ਵਧਣੀ ਸਟਾਰਟ ਹੋ ਜਾਣੀ ਜਿੱਦਾਂ ਆਪਾਂ ਹੀਟ ਪ੍ਰੋਵਾਈਡ ਕਰੀ ਜਾਣੀ, ਕਿਉਂਕਿ ਪਾਰਟੀਕਲ ਦੇ ਵਿੱਚ એનર્ਜੀ ਜਾਈ ਜਾਂਦੀ ਪਈ ਹੈ ਹੋਰ ਜ਼ਿਆਦਾ ਤੋਂ ਜ਼ਿਆਦਾ। stage is reached when the solid melts and is converted into a liquid। ਇਦਾਂ ਦੀ ਇੱਕ ਸਟੇਟ ਆ ਜਾਂਦੀ ਜਦੋਂ ਆਪਣੇ ਕੋਲ ਸੋਲਿਡ ਹੈ ਜਿਹੜਾ ਉਹ ਲਿਕੁਇਡ ਵਿੱਚ ਕਨਵਰਟ ਹੋ ਜਾਂਦਾ ਆ। The minimum temperature at which a solid melts to become a liquid at atmospheric pressure is called its melting point, ਠੀਕ ਹੈ। ਇੱਕ ਮਿਨੀਮਮ ਟੈਂਪਰੇਚਰ ਹੈ ਜਿਹਦੇ ਉੱਪਰ ਆਪਣੇ ਕੋਲ ਸੋਲਿਡ ਹੈ ਜਿਹੜਾ ਲਿਕੁਇਡ ਦੇ ਵਿੱਚ ਕਨਵਰਟ ਹੋ ਜਾਂਦਾ ਨੋਰਮਲ ਐਟਮੋਸਫੈਰਿਕ ਪ੍ਰੈਸ਼ਰ ਦੇ ਵਿੱਚ। ਹੁਣ ਦੇਖੋ ਐਟਮੋਸਫੈਰਿਕ ਪ੍ਰੈਸ਼ਰ ਕੀ ਹੁੰਦਾ, ਆਪਾਂ ਇਸ ਟਾਈਮ ਜਿੱਦਾਂ ਵੀ ਬੈਠੇ ਆਪਣੇ ਦੇ ਘਰਾਂ ਦੇ ਵਿੱਚ, ਜਾਂ ਜਿੱਦਾਂ ਮੈਂ ਬੈਠਾ ਜਾਂ ਤੁਸੀਂ ਜਿੱਥੇ ਬੈਠੇ ਆ, ਆਪਣੇ ਉੱਪਰ ਐਟਮੋਸਫੇਅਰ ਦਾ ਵੀ ਭਾਰ ਪੈਂਦਾ ਆ, ਠੀਕ ਹੈ, ਉਹਨੂੰ ਐਟਮੋਸਫੈਰਿਕ ਪ੍ਰੈਸ਼ਰ ਕਹੀਦਾ। ਜਿੱਦਾਂ ਹਵਾ ਦਾ ਵੀ ਕੁਛ ਥੋੜ੍ਹਾ ਬਹੁਤ ਨੈਗਲੀਜੀਬਲ ਮਾਸ ਹੁੰਦਾ ਆ, ਮਤਲਬ ਥੋੜ੍ਹਾ ਬਹੁਤ ਆਪਣੇ ਤੇ ਉੱਪਰ ਭਾਰ ਪੈਂਦਾ ਆ। ਜਿਹੜੀ ਪੂਰੀ ਅਰਥ ਦਾ ਐਟਮੋਸਫੇਅਰ ਹੈ ਉਹ ਆਪਣੀ ਬੋਡੀ ਦੇ ਉੱਪਰ ਵੀ ਪੈਂਦਾ, ਉਹਨੂੰ ਹੀ ਐਟਮੋਸਫੈਰਿਕ ਪ੍ਰੈਸ਼ਰ ਕਿਹਾ ਜਾਂਦਾ ਹੈ, ਠੀਕ ਹੈ। ਤੇ ਨੋਰਮਲ ਐਟਮੋਸਫੈਰਿਕ ਕੇਸਿਸ ਦੇ ਵਿੱਚ ਆਪਾਂ ਨੂੰ ਜਿਹੜਾ ਮਿਨੀਮਮ ਟੈਂਪਰੇਚਰ ਜਦੋਂ ਆਪਣਾ ਸੋਲਿਡ ਟੂ ਲਿਕੁਇਡ ਦੇ ਵਿੱਚ ਕਨਵਰਟ ਹੋ ਜਾਂਦਾ ਨੋਰਮਲ ਐਟਮੋਸਫੈਰਿਕ ਪ੍ਰੈਸ਼ਰ ਦੇ ਵਿੱਚ, ਰੂਮ ਟੈਂਪਰੇਚਰ ਦੇ ਵਿੱਚ, ਉਹਨੂੰ ਆਪਾਂ ਮੈਲਟਿੰਗ ਪੁਆਇੰਟ ਕਹੀਦਾ ਆ। ਦਾ ਮੈਲਟਿੰਗ ਪੁਆਇੰਟ ਆਫ ਆਈਸ ਇਜ਼ 273.15 ਕੈਲਵਿਨ, ਠੀਕ ਹੈ। ਕੈਲਵਿਨ ਦੇ ਵਿੱਚ ਦੱਸਦੇ ਪਏ, ਆਪਾਂ ਸੈਲਸੀਅਸ ਦੇ ਵਿੱਚ ਛੋਟੇ ਹੁੰਦੇ ਤੋਂ ਪੜ੍ਹ ਕੇ ਆਏ ਕਿ 0 ਡਿਗਰੀ ਸੈਲਸੀਅਸ ਦੇ ਉੱਪਰ ਆਪਣੇ ਤੋਂ ਸੋਲਿਡ ਹੈ ਜਿਹੜਾ ਬਰਫ਼ ਬਣ ਜਾਂਦੀ ਹੈ, ਜਾਂ ਬਰਫ਼ ਤੋਂ ਲਿਕੁਇਡ ਬਣਨਾ ਸਟਾਰਟ ਹੋ ਜਾਂਦਾ ਆ। ਜਦੋਂ ਅਗਰ 0 ਡਿਗਰੀ ਤੋਂ ਵੱਧ ਗਿਆ
1 ਡਿਗਰੀ 2 ਡਿਗਰੀ ਤੇ ਤੱਕ ਚਲਾ ਗਿਆ, ਫਿਰ ਆਪਣਾ ਲਿਕੁਇਡ ਦੇ ਵਿੱਚ ਆ ਜਾਣਾ। ਅਗਰ 0 ਤੋਂ ਘਟ ਗਿਆ, ਮਾਈਨਸ ਦੇ ਵਿੱਚ ਜਾਣਾ ਸਟਾਰਟ ਹੋ ਗਿਆ ਉਹ, ਤੇ ਫਿਰ ਆਪਣੇ ਕੋਲੋਂ ਸੋਲਿਡ ਦੇ ਵਿੱਚ ਜਾਣਾ ਸਟਾਰਟ ਹੋ ਜਾਣਾ ਹੈ। ਦਾ ਪ੍ਰੋਸੈਸ ਆਫ ਮੈਲਟਿੰਗ ਦੈਟ ਇਜ਼ ਚੇਂਜ ਆਫ ਸੋਲਿਡ ਸਟੇਟ ਇਨਟੂ ਅ ਲਿਕੁਇਡ ਸਟੇਟ ਇਜ਼ ਆਲਸੋ ਨੋਨ ਐਜ਼ ਦੀ ਫਿਊਜ਼ਨ। ਠੀਕ ਹੈ, ਜਦੋਂ ਆਪਣਾ ਪ੍ਰੋਸੈਸ ਜਿਹੜਾ ਹੁੰਦਾ ਆ, ਜਦੋਂ ਪ੍ਰੋਸੈਸ ਦੇ ਵਿੱਚ ਜਾਂਦੀ ਹੈ ਮੈਲਟਿੰਗ ਦੇ ਵਿੱਚ, ਜਦੋਂ ਆਪਣਾ ਸੋਲਿਡ ਜਿਹੜਾ ਲਿਕੁਇਡ ਦੇ ਵਿੱਚ ਕਨਵਰਟ ਹੁੰਦਾ ਪਿਆ, ਇਹਨੂੰ ਫਿਊਜ਼ਨ ਵੀ ਕਹਿੰਦੇ ਪਏ ਆ। ਵੈਨ ਅ ਸੋਲਿਡ ਮੈਲਟ ਇਟਸ ਟੈਂਪਰੇਚਰ ਰਿਮੇਨਸ ਦਾ ਸੇਮ, ਸੋ ਵੇਅਰ ਡਜ਼ ਦਾ ਹੀਟ ਐਨਰਜੀ ਗੋ। ਹੁਣ ਇੱਥੇ ਦੇਖੋ, ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ। ਜਦੋਂ ਆਪਾਂ ਆਈਸ ਪਾਈ ਸੀ ਆਪਣੇ ਬੀਕਰ ਦੇ ਵਿੱਚ, ਠੀਕ ਹੈ, ਥੱਲੇ ਆਪਾਂ ਹੀਟ ਪ੍ਰੋਵਾਈਡ ਕੀਤੀ ਉਹਨੂੰ, ਜਦੋਂ ਆਪਾਂ ਹੀਟ ਪ੍ਰੋਵਾਈਡ ਕੀਤੀ ਤੇ ਜਦੋਂ 0 ਡਿਗਰੀ ਸੈਲਸੀਅਸ ਦੈਟ ਇਜ਼ ਯੋਰ 273.115 ਕੈਲਵਿਨ, ਠੀਕ ਹੈ, 0 ਡਿਗਰੀ ਸੈਲਸੀਅਸ ਜਾਂ ਆਪਾਂ ਕੈਲਵਿਨ ਦੇ ਵਿੱਚ ਕਹਿ ਦਈਏ, ਦੋਨੇ ਹੀ ਟੈਂਪਰੇਚਰ ਦੀ ਯੂਨਿਟਸ ਹੈ। ਉੱਥੇ ਜਾ ਕੇ 0 ਡਿਗਰੀ ਸੈਲਸੀਅਸ 'ਤੇ ਆਪਣੀ ਬਰਫ਼ ਹੈ ਜਿਹੜੀ ਪਿਘਲਣੀ ਸਟਾਰਟ ਹੋ ਜਾਣੀ ਹੈ। ਠੀਕ ਹੈ, ਤੇ ਉੱਥੇ ਆਪਣੇ ਕੋਲ ਪਾਣੀ ਦੇ ਵਿੱਚ ਫਾਰਮ ਦੇ ਵਿੱਚ ਉਹ ਕਨਵਰਟ ਹੋਣਾ ਸਟਾਰਟ ਹੋ ਜਾਣੀ ਹੈ। ਪਰ ਆਪਾਂ ਉੱਧਰ ਕੀ ਦੇਖਣਾ ਕਿ ਆਪਣਾ ਜਿਹੜਾ ਥਰਮਾਮੀਟਰ ਹੈ ਉਹਦੇ ਵਿੱਚ ਕੋਈ ਟੈਂਪਰੇਚਰ ਰਾਈਜ਼ ਨਹੀਂ ਹੋਣਾ, ਮਤਲਬ ਉਨੀ ਜਿਹੜੀ ਆਪਾਂ ਹੀਟ ਤੇ ਉਹਨੂੰ ਪ੍ਰੋਵਾਈਡ ਕਰੀ ਜਾਣੀ ਉਨੇ ਟਾਈਮ ਤੱਕ। ਠੀਕ ਹੈ, ਹੀਟ ਆਪਾਂ ਪ੍ਰੋਵਾਈਡ ਕਰੀ ਜਾਣੀ ਹੈ, ਪਰ ਆਪਣਾ ਟੈਂਪਰੇਚਰ ਹੈ ਜਿਹੜਾ ਰਾਈਜ਼ ਨਹੀਂ ਕਰਦਾ ਪਿਆ। 0 ਡਿਗਰੀ ਸੈਲਸੀਅਸ ਤੇ ਕੁਝ ਟਾਈਮ ਲਈ ਉਹਨੇ ਖੜਾ ਰਹਿਣਾ ਹੈ, ਜਦੋਂ ਤੱਕ ਆਪਣੀ ਪੂਰੀ ਬਰਫ਼ ਹੈ ਜਿਹੜੀ ਪਾਣੀ ਦੇ ਵਿੱਚ ਕਨਵਰਟ ਨਹੀਂ ਹੋ ਜਾਂਦੀ। ਉਹ ਜਿਹੜੇ ਉਹ ਵਾਲਾ ਟਾਈਮ ਨੂੰ ਹੈ ਨਾ, ਵਿੱਚ ਵਾਲੀ ਟਾਈਮ ਦੀ ਗੱਲ ਕਰਦੇ ਪਏ, ਜਦੋਂ ਆਪਣਾ ਪਹਿਲਾਂ ਬਰਫ਼ ਸੀ, ਬਰਫ਼ ਜਦੋਂ ਪਾਣੀ ਦੇ ਵਿੱਚ ਕਨਵਰਟ ਹੁੰਦੀ ਪਈ ਸੀ, ਉਸ ਟਾਈਮ ਦੇ ਵਿੱਚ ਜਦੋਂ ਕਨਵਰਜਨ ਹੁੰਦੀ ਪਈ ਸੀ 0 ਡਿਗਰੀ ਸੈਲਸੀਅਸ ਦੇ ਉੱਪਰ ਹੀ। ਠੀਕ ਹੈ, ਉਹਨੂੰ ਜਦੋਂ ਉਸ ਟੈਂਪਰੇਚਰ ਦੀ ਹੁਣ ਗੱਲ ਕਰਦੇ ਪਏ, ਉਹ ਕਿੱਥੇ, ਉਹਦੀ ਕਿੱਥੇ એનર્ਜੀ ਜਾਂਦੀ ਪਈ ਹੈ, ਉਹ ਸਾਰੀ એનર્ਜੀ ਜਿਹੜੀ ਆਪਾਂ ਥੱਲੇ ਪ੍ਰੋਵਾਈਡ ਕਰਦੇ ਪਏ ਸੀ ਹੀਟ ਵਾਲੀ, ਠੀਕ ਹੈ, ਹੀਟ ਵਾਲੀ એનર્ਜੀ ਜਿਹੜੀ ਥੱਲੇ ਪ੍ਰੋਵਾਈਡ ਕਰਦੇ ਪਏ ਸੀ, ਉਹ ਸਾਰੀ ਹੀ ਯੂਟਿਲਾਈਜ਼ ਹੁੰਦੀ ਪਈ ਸੀ ਆਪਣੀ ਜਿਹੜੀ ਆਈਸ ਸੀ ਉਹਨੂੰ ਲਿਕੁਇਡ ਫਾਰਮ ਦੇ ਵਿੱਚ ਕਨਵਰਟ ਹੋਣ ਦੇ ਵਿੱਚ। You must have observed that during the experiment of melting that the temperature of the system does not change after the melting point is reached। ਠੀਕ ਹੈ, ਆਪਾਂ ਐਕਸਪੈਰੀਮੈਂਟ ਦੇ ਵਿੱਚ ਵੀ ਉਹੀ ਚੀਜ਼ ਦੇਖੀ ਸੀ, ਮੈਂ ਜਿਹੜੀ ਚੀਜ਼ ਹੁਣੇ ਐਕਸਪਲੇਨ ਕਰਦਾ ਮੈਂ ਤੁਹਾਨੂੰ, ਉਹੀ ਗੱਲ ਉਹਦੇ ਬਾਰੇ ਗੱਲ ਕਰਦੇ ਪਏ। Till the all the ice melts, this happens even through we continue the heat the beaker, that is why we continue to supply heat। This heat gets used up in changing the ਸਟੇਟ ਆਫ ਓਵਰਕਮਿੰਗ ਦਾ ਫੋਰਸ ਆਫ ਅਟਰੈਕਸ਼ਨ ਬਿਟਵੀਨ ਦੀ ਪਾਰਟੀਕਲਸ। ਉਹੀ ਗੱਲ ਕਰਦੇ ਪਏ, ਜਦੋਂ ਆਪਣਾ 0 ਡਿਗਰੀ ਸੈਲਸੀਅਸ 'ਤੇ ਆਪਣੇ ਕੋਲ ਟੈਂਪਰੇਚਰ ਪਹੁੰਚ ਗਿਆ ਸੀ, ਆਪਣੀ ਜਿਹੜੀ ਬਰਫ਼ ਸੀ ਜਦੋਂ ਤੱਕ ਪੂਰੀ ਤਰ੍ਹਾਂ ਆਪਣੇ ਕੋਲ ਪਾਣੀ ਦੇ ਵਿੱਚ ਕਨਵਰਟ ਨਹੀਂ ਹੋ ਜਾਂਦੀ, ਆਪਣਾ ਟੈਂਪਰੇਚਰ ਵੀ ਉੱਤੋਂ ਇਨਕਰੀਜ਼ ਨਹੀਂ ਕਰਨਾ। ਠੀਕ ਹੈ, ਕੁਛ ਸੈਕਿੰਡਸ ਲਈ, ਕੁਛ ਮਿੰਟਸ ਲਈ ਆਪਣੇ ਕੋਲ ਟੈਂਪਰੇਚਰ ਉੱਥੇ 0 ਦਾ 0 ਹੀ ਖੜਾ ਰਹਿਣਾ ਆ। ਪਰ ਆਪਾਂ ਦੇ ਥੱਲੇ ਹੀਟ ਪ੍ਰੋਵਾਈਡ ਕਰਦੇ ਪਏ ਆ, ਤੇ ਫਿਰ ਉਹ ਟੈਂਪਰੇਚਰ 'ਤੇ ਕਿਉਂ ਨਹੀਂ ਸ਼ੋ ਹੁੰਦਾ ਪਿਆ? ਉਹ ਸਾਰੀ એનર્ਜੀ ਜਿਹੜੀ ਹੈ ਯੂਜ਼ ਹੁੰਦੀ ਪਈ ਸੀ ਕਨਵਰਜਨ ਦੇ ਵਿੱਚ। ਠੀਕ ਹੈ, ਜਿਹੜੀ ਆਪਣੀ ਕਨਵਰਟ ਕਰਦੀ ਪਈ ਸੀ ਸੋਲਿਡ ਟੂ ਲਿਕੁਇਡ ਦੇ ਵਿੱਚ, ਉਹ ਵਾਲੀ એનર્ਜੀ ਸਾਰੀ ਹੀਟ ਵਾਲੀ એનર્ਜੀ ਉੱਧਰ ਜਾਂਦੀ ਪਈ ਸੀ। ਐਜ਼ ਦਿਸ ਹੀਟ એનર્ਜੀ ਇਜ਼ ਅਬਜ਼ੋਰਬਡ ਬਾਈ ਆਈਸ ਵਿਦਆਊਟ ਸ਼ੋਇੰਗ ਐਨੀ ਰਾਈਸ ਇਨ ਦੀ ਟੈਂਪਰੇਚਰ। ਜਿਹੜੀ ਆ ਸਾਰੀ એનર્ਜੀ, ਹੀਟ એનર્ਜੀ ਜਿਹੜੀ ਆਈਸ ਨੇ ਆਪਣੇ ਵਿੱਚ ਅਬਜ਼ੋਰਬ ਕਰ ਲਈ ਸੀ ਵਿਦਆਊਟ ਐਨੀ ਸ਼ੋਇੰਗ ਦੀ ਟੈਂਪਰੇਚਰ, ਟੈਂਪਰੇਚਰ ਥਰਮੋਮੀਟਰ ਦੇ ਵਿੱਚ ਸ਼ੋਨ ਕਰਨ ਤੋਂ ਬਿਨਾਂ। ਇਟ ਇਜ਼ ਕੰਸੀਡਰਡ ਦੈਟ ਇਟਸ ਗੈਟਸ ਹਿਡਨ into the contents of a beaker is known as the latent heat। ਜਿਹੜੀ ਇਹ ਹੀਟ ਸਾਰੀ ਜਿਹੜੀ ਆਈਸ ਨੂੰ ਕਨਵਰਟ ਕਰਦੀ ਪਈ ਸੀ ਲਿਕੁਇਡ ਦੇ ਵਿੱਚ, ਠੀਕ ਹੈ, ਇਹ ਸਾਰੀ ਨੂੰ ਆਪਾਂ ਲੈਟੈਂਟ ਹੀਟ ਕਹੀਦਾ ਹੈ। ਠੀਕ ਹੈ, ਦਾ ਵਰਡ ਲੈਟੈਂਟ ਮੀਨਸ ਹਿਡਨ। ਲੈਟੈਂਟ ਦਾ ਮਤਲਬ ਕੀ ਹੁੰਦਾ? ਲੈਟੈਂਟ ਦਾ ਮਤਲਬ ਕੀ ਹੁੰਦਾ? ਹਿਡਨ, ਜਿਹੜੀ ਲੁਕੀ ਹੋਈ ਹੈ। ਦਾ ਅਮਾਊਂਟ ਆਫ ਹੀਟ એનર્ਜੀ that is required to change 1 kg of solid into liquid at atmospheric pressure at its melting point is known as latent heat of fusion। ਠੀਕ ਹੈ, ਆਪਾਂ ਨਾਰਮਲੀ ਕਹੀਏ, ਆਪਾਂ ਨੂੰ ਜਿੰਨੀ ਹੀਟ એનર્ਜੀ ਚਾਹੀਦੀ ਹੈ 1 ਕਿਲੋ ਬਰਫ਼ ਨੂੰ ਕਨਵਰਟ ਕਰਨ ਲਈ ਲਿਕੁਇਡ ਦੇ ਵਿੱਚ, ਨਾਰਮਲ ਰੂਮ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਜਿੰਨੀ એનર્ਜੀ ਚਾਹੀਦੀ ਹੈ 1 ਕਿਲੋ ਬਰਫ਼ ਨੂੰ ਸੋਲਿਡ ਟੂ ਲਿਕੁਇਡ ਦੇ ਵਿੱਚ ਕਨਵਰਟ ਕਰਨ ਲਈ, ਉਹਨੂੰ ਲੇਟੈਂਟ ਹੀਟ ਆਫ ਫਿਊਜ਼ਨ ਕਹੀਦਾ ਆ ਕਿਸੇ ਵੀ ਚੀਜ਼ ਦਾ। ਠੀਕ ਹੈ, ਜਿੱਦਾਂ ਅਗਰ ਪਾਣੀ ਦੀ ਗੱਲ ਕਰੀਏ ਆਪਾਂ, ਸੋ ਪਾਰਟੀਕਲਸ ਇਨ ਵਾਟਰ, ਪਾਣੀ ਦੀ ਜਿੱਦਾਂ ਨਾਰਮਲੀ ਗੱਲ ਕਰੀਏ, ਪਾਣੀ ਦੇ ਵਿੱਚ ਆਪਣੇ ਕੋਲ 0 ਡਿਗਰੀ ਸੈਲਸੀਅਸ ਦੇ ਵਿੱਚ ਜਾ ਕੇ ਹੈਵ ਅ ਮੋਰ એનર્ਜੀ ਐਜ਼ ਕੰਪੇਅਰ ਟੂ ਦੀ ਪਾਰਟੀਕਲਸ ਇਨ ਆਈਸ ਐਟ ਦੀ ਸੇਮ ਟੈਂਪਰੇਚਰ। ਠੀਕ ਹੈ, ਜਿਹੜੇ ਪਾਰਟੀਕਲਸ ਕੋ ਪਾਣੀ ਦੇ ਵਿੱਚ, ਪਾਰਟੀਕਲ ਜਦੋਂ ਆਪਾਂ ਕਨਵਰਟ ਹੁੰਦੇ ਆ, ਜਦੋਂ ਆਪਣੇ ਕੋਲ ਆਈਸ ਟੂ ਵਾਟਰ ਦੇ ਵਿੱਚ ਕਨਵਰਟ ਹੁੰਦੇ ਪਏ ਸੀ, ਉਸ ਟਾਈਮ ਪਾਰਟੀਕਲਸ ਤੋਂ ਬਹੁਤ ਹੀ ਜ਼ਿਆਦਾ એનર્ਜੀ ਹੁੰਦੀ ਹੈ। ਸੋ ਦਾ ਪਾਰਟੀਕਲਸ ਇਨ ਵਾਟਰ ਐਟ 0 ਡਿਗਰੀ ਸੈਲਸੀਅਸ ਹੈਵ ਮੋਰ એનર્ਜੀ ਐਜ਼ ਕੰਪੇਅਰ ਟੂ ਦੀ ਪਾਰਟੀਕਲਸ ਇਨ ਆਈਸ ਐਟ ਦੀ ਸੇਮ ਟੈਂਪਰੇਚਰ। ਸੇਮ ਟੈਂਪਰੇਚਰ ਦੇ ਉੱਪਰ ਜਿਹੜੇ ਆਈਸ ਕੋ, ਮਤਲਬ ਸਿੰਪਲ ਇਨ ਮੈਥਡ ਮੈਨੂੰ ਇੱਕ ਪੰਜਾਬੀ ਦੇ ਵਰਡਸ ਦੇ ਵਿੱਚ ਸਮਝਾਵਾਂ, ਜਦੋਂ ਆਪਣੀ ਬਰਫ਼ ਹੈ ਜਿਹੜੀ ਪਾਣੀ ਦੇ ਵਿੱਚ ਕਨਵਰਟ ਹੁੰਦੀ ਪਈ ਹੈ, ਠੀਕ ਹੈ, ਜਦੋਂ ਬਰਫ਼ ਪਾਣੀ ਦੇ ਵਿੱਚ ਕਨਵਰਟ ਹੋਗੀ, ਜਿਹੜੀ ਪਾਣੀ ਹੈ, ਪਾਣੀ ਕੋ ਤੁਹਾਡੇ ਕੋਲ ਜ਼ਿਆਦਾ એનર્ਜੀ ਹੋਊਗੀ ਐਜ਼ ਕੰਪੇਅਰ ਟੂ ਦੀ ਆਈਸ। ਠੀਕ ਹੈ, ਉਸ ਟੈਂਪਰੇਚਰ 0 ਡਿਗਰੀ ਸੈਲਸੀਅਸ ਦੇ ਉੱਪਰ ਹੀ, ਦੋਨਾਂ ਇੱਕੋ ਜਗ੍ਹਾ ਇੱਕੋ ਟੈਂਪਰੇਚਰ 'ਤੇ ਦੋ ਚੀਜ਼ਾਂ ਨੂੰ ਕੰਪੇਅਰ ਕਰਦੇ ਪਏ। ਹੋਪ ਸੋ ਤੁਹਾਨੂੰ ਇੰਨਾ ਸਮਝ ਆ ਚੁੱਕਾ ਹੋਣਾ। ਇੱਥੋਂ ਆਪਾਂ ਨੈਕਸਟ ਕੰਟੀਨਿਊ ਕਰਾਂਗੇ। ਇਸ ਵਿੱਚ ਆ ਜਿਹੜੀ ਡੈਫੀਨੇਸ਼ਨ ਸੀ ਲੇਟੈਂਟ ਹੀਟ ਆਫ ਫਿਊਜ਼ਨ, ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਧਿਆਨ ਨਾਲ ਦੇਖ ਲਿਓ। ਇਨ ਕੇਸ ਕੋਈ ਪ੍ਰੋਬਲਮ ਹੋਊਗੀ ਮੈਸੇਜ ਕਰ ਦਿਓ, ਇੱਥੋਂ ਆਪਾਂ ਦੁਬਾਰਾ ਕੰਟੀਨਿਊ ਕਰ ਲਵਾਂਗੇ, ਅਤੇ ਮੈਂ ਦੁਬਾਰਾ ਇਹਨੂੰ ਚੀਜ਼ ਨੂੰ ਸਮਝਾ ਵੀ ਦਊਂਗਾ ਤੁਹਾਨੂੰ। ਠੀਕ ਹੈ, ਓਕੇ, ਥੈਂਕ ਯੂ।